और पुलिस नु उस समय वड्डी कामयाबी मिली जदों उन्होंने कई कतल किसान विच लोड़ींदे चोर नु फड़ के नूरपुर बेट विच सेवा मुकते आई। उसकी पत्नी अते पुत्र दे कतल समेत वड्डे खुलासे कीते हन। इस संबंधी जानकारी दिंदिया एसपी जलंधर मुखविंदर सिंह पुल्लर ने दस्या कि फिलौर पुलिस दा मुलजम मिथुन 19 मई नु दीनानगर च एक औरत दा कतल करके फरार हो गया सी। 04:06:10:16 जिसकी शिकायत उसके पति शिंगारा राम जख्मी गुरप्रीत कौर दे पति शिंगारा सिंह ने दर्ज करवाई है, जिसने दस्या कि मैं सवेरे 10 बजे दे करीब काम ते गई हुई सी। मेरे गुआंढ च रहने वाले व्यक्ति ने मेरी पत्नी नु कार च इकली देख के पहला कार च लगी सीसीटीवी कैमरे दी तार काट दित्ती अते फिर कार च दाखल होके मेरी पत्नी गुरप्रीत कौर दा मुंह बन के उस ते जानलेवा हमला कर दिता। किसी तरह मेरी पत्नी उस हमलावर तो बच गई अते चीकदी हुई भज के बाथरूम विच जा लुक गई अते दरवाजा बंद करके अपनी जान बचाई। उसका रौला सुन के मेरे गुआंढ विच रहने वाली बलजीत कौर मेरे घर आ गई अते हमलावरा ने बलजीत कौर ते भी हमला कर दिता। उसे समय बलजीत कौर ने मैनू फोन करके सारी गल दसी। जदों मैं घर आके देखिया ता मेरी पत्नी अते बलजीत कौर बुरी तरह जख्मी सन अते पूरे घर विच खून ही खून सी। घर दी सारी अलमारी दी भन तोड़ कीती गई अते उस विचो सोने दे गहने अते कुछ नकदी गायब सी। उन्हां दस्या कि मैं अपनी पत्नी अते बलजीत कौर नू इलाज लई फिलौर दे सिविल हस्पताल विखे दाखल करवाया। 04:06:10:16 जिस तो बाद पुलिस ने उस दीयां पैणां नू फड़ लिया अते बाद च प्रेमचंद उर्फ मिथुन नू भी फड़ लिया गया। जांच दौरान उसने सनसनीखेज खुलासे कीते। एसएसपी जलंधर मुखविंदर सिंह पुल्लर ने दस्या कि 21 मई नू मुलजम प्रेमचंद ने थाना लाडोवाल लुधियाना अधीन पेंदे पिंड नूरपुर बेट दे एसएचओ कुलदीप सिंह दे घर दाखल होके उसकी पत्नी दा कतल कर दिता सी। परमजीत कौर अते पुत्र गुरविंदर दा कतल। तीरे कतल दी सनसनीखेज वारदात नू अंजाम देन तो बाद मुलजमा ने उत्थों एसएचओ दा लाइसेंसी हथियार ते सामान लुट लिया। इस तो बाद 31 मई नू जदों ओ लाडोवाल इलाके च नशा खरीदन गया ता उसने एक औरत ते गोलियां चला दितियां। मुलजम तो पुछगिछ च पता लग्गिया कि उसने 19 मई नू दीनानगर च एक औरत दा कतल करके लाश गटर च सुट दित्ती सी। मुलजम लुधियाना जाके एक सेवा मुकत एसएचओ दे घर लुट दी नियत नाल दाखल होए। मुलजमा ने लोहो की रोड तो हमला करके थानेदार दे परिवार दा कतल कर दिता अते लुट दी वारदात नू अंजाम दे के फरार हो गए। मुलजम खिलाफ चोरी दे कई केस दर्ज हन। ओ नशे दी सप्लाई ले इकले ही वारदाता नू अंजाम दिंदा सी। पुलिस उसदा रिमांड लेके होर पूछगिछ कर रही है। फिलौर तो राजकुमार नंगर दी रिपोर्ट। ਹਾਂਜੀ ਇਹਦਾ ਬੋਸ ਵਾਂਟਡ ਜਿਹੜਾ ਪਰਸਨ ਸੀਗਾ ਜਿਹੜੇ ਕਾਫੀ ਪੰਜਾਬ ਵਿੱਚ ਵੱਖ ਵੱਖ ਜ਼ਿਲ੍ਹਿਆਂ ਵਿੱਚ ਇਹਦੇ ਵਾਰਦਾਤਾਂ ਕੀਤੀਆਂ ਸੀਗੀਆਂ ਤੇ ਇਹਦਾ ਨਾਮ ਹੈਗਾ ਜੀ ਮਿਥਨ ਇਸ ਪ੍ਰੇਮ ਸਨ ਆਫ ਗਿਆਨ ਚੰਦ ਵਾਸੀ ਦੀਨਾਨਗਰ ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਹੈ ਤੇ ਇਹਨੇ ਦੀਨਾਨਗਰ ਵਿੱਚ ਹੀ ਇੱਕ ਔਰਤ ਜਿਹੜੀ ਆ ਦੇ ਘਰ ਜਾ ਵੜਿਆ ਲੁੱਟ ਖੋਲ ਦੀ ਨੀਅਤ ਨਾਲ ਉੱਥੇ ਜਿਹੜਾ ਔਰਤ ਤੇ ਹਮਲਾ ਕੀਤਾ ਸੀਗਾ ਤੇ ਜਿਹੜਾ ਇਸਨੇ ਔਰਤ ਨੂੰ ਉੱਥੇ ਹੀ ਮਰਡਰ ਕਰਤਾ ਸੀਗਾ। ਮਰਡਰ ਕਰਕੇ ਇਹਦੀ ਜਿਹੜੀ ਲਾਸ਼ ਜਿਹੜੀ ਆ ਕੁਰਬਾਨ ਕਰਨ ਲਈ ਗੱਟਰ ਵਿੱਚ ਛੱਡਤੀ ਸੀਗੀ ਜੀ। ਇਸ ਦੇ ਵਰਖਲਾਫ ਉੱਥੇ ਵੀ ਦੀਨਾਨਗਰ ਵਿੱਚ ਇੱਕ ਮਰਡਰ ਦਾ ਮੁਕੱਦਮਾ ਦਰਜ ਆ ਤੇ ਫਿਰ ਇਸਨੇ ਇੱਥੇ ਫਲੌਰ ਦੇ ਏਰੀਏ ਵਿੱਚ ਆ ਗਿਆ ਜਿੱਥੇ ਕਿ ਇਹਦੀ ਰਿਸ਼ਤੇਦਾਰੀ ਭੈਣਾਂ ਹੈਗੀਆਂ ਰਹਿੰਦੀਆਂ ਤੇ ਆਪਣੀਆਂ ਭੈਣਾਂ ਦੇ ਘਰ ਗੜਾ ਪਿੰਡ ਵਿੱਚ ਜਿਹੜਾ ਇੱਥੇ ਲੁਕ ਛੁਪ ਗਿਆ ਤੇ ਫਿਰ ਇਸਨੇ ਦੂਸਰੇ ਦਿਨ ਇਹਨਾਂ ਨੇ ਇੱਕ ਜਿੱਥੇ ਰਹਿੰਦਾ ਸੀਗਾ ਗੁਆਂਢ ਵਿੱਚ ਗੜਾ ਗੋਪਾਲ ਕਲੋਨੀ ਵਿੱਚ ਇੱਕ ਔਰਤ ਦੇ ਘਰ ਜਾ ਵੜਿਆ ਲੁੱਟ ਖੋਲ ਦੀ ਨੀਅਤ ਨਾਲ ਤੇ ਔਰਤ ਕੱਢੀ ਸੀ ਘਰ ਵਿੱਚ ਤੇ ਉਸ ਰਾਹੀਂ ਇਹਨੇ ਇਬਾਦਤ ਕੀਤੀ ਅਤੇ ਔਰਤ ਤੇ ਹਮਲਾ ਕਰ ਦਿੱਤਾ ਤੇ ਔਰਤ ਜਿਹੜੀ ਗੰਭੀਰ ਜ਼ਖਮੀ ਹੋ ਗਈ ਸੀਗੀ। ਉਸਨੇ ਰੌਲਾ ਪਾਇਆ ਤੇ ਉਸਦੀ ਜਿਹੜੀ ਨਾਲ ਦੀ ਪੁਲਿਸ ਗੁਆਂਢਣ ਉਹ ਵੀ ਆ ਗਏ ਤੇ ਉੱਥੇ ਇਹਨਾਂ ਨੇ ਉਸ ਪੁਲਿਸ ਦਾ ਵੀ ਹਮਲਾ ਕੀਤਾ। ਕਾਫੀ ਗੰਭੀਰ ਸੱਟਾਂ ਮਾਰਤੀਆਂ ਜਿਸਦੇ ਖਿਲਾਫ ਥਾਣਾ ਫਲੌਰ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਜੀ। ਤੇ ਜਿਸ ਵਿੱਚ ਅਸੀਂ ਇਸ ਨੂੰ ਕਾਬੂ ਕੀਤਾ ਸੀਗਾ ਤੇ ਇਹਦਾ ਮੁਕੱਦਮੇ ਵਿੱਚ ਇਹਦੀ ਅਰੈਸਟ ਪਾਈ ਗਈ ਸੀਗੀ ਤੇ ਮਾਨਯੋਗ ਅਦਾਲਤ ਵਿੱਚੋਂ 2 ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਸੀਗਾ। ਜੋ ਦੌਰਾਨੇ ਪੁਲਿਸ ਰਿਮਾਂਡ ਅਸੀਂ ਡੰਘਾਈ ਨਾਲ ਮਜੀਦ ਪੁੱਛਗਿੱਛ ਕੀਤੀ ਗਈ ਆ ਔਰ ਸਖਤੀ ਨਾਲ ਇਸਦੀ ਪੁੱਛਗਿੱਛ ਕੀਤੀ ਗਈ ਆ। ਜਿਸ ਦੌਰਾਨੇ ਜਿਹੜੀ ਆਪਣੀ ਪੁੱਛਗਿੱਛ ਦੌਰਾਨ ਸਾਨੂੰ ਇਨਸਾਫ਼ ਕੀਤਾ ਕਿ ਜਿਹੜਾ ਕਿ ਪਿਛਲੇ ਦਿਨੀ ਨੂਰਪੁਰ ਪਿੰਡ ਬੇਟ ਪਿੰਡ ਪੈਂਦਾ ਥਾਣਾ ਲੋਡੋਵਾਲ ਵਿੱਚ ਉੱਥੇ ਜਿਹੜਾ 3 ਆਪਣੇ ਟ੍ਰਿਪਲ ਮਰਡਰ ਹੋਇਆ ਸੀਗਾ ਉਹ ਸਾਨੂੰ ਪਤਾ ਲੱਗਿਆ ਰਿਟਾਇਰਡ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਸੀਗੇ ਉਸਦਾ ਉਸਦੀ ਘਰ ਵਾਲੀ ਦਾ ਬੇਟੇ ਦਾ ਤੇ ਉਹਨਾਂ ਦੇ ਘਰ ਵਿੱਚ ਜਾ ਵੜਿਆ ਸੀਗਾ
ਤੇ ਉੱਥੇ ਜਾ ਕੇ ਨੇ ਉਹਨਾਂ ਦਾ ਮਰਡਰ ਕੀਤਾ। ਉੱਥੇ ਉਹਨਾਂ ਦੇ ਕੋਲੋਂ ਘਰ ਵਿੱਚੋਂ 10,000 ਰੁਪਇਆ ਤੇ ਜੋ ਨਗਦ ਦੀ ਵਗੈਰਾ ਸੋਨਾ ਵਗੈਰਾ ਚੋਰੀ ਕੀਤਾ ਸੀ ਔਰ ਇਹਨਾਂ ਦਾ ਲਾਇਸੈਂਸ ਪਿਸਤੌਲ ਵੀ ਇਸਨੇ ਉੱਥੋਂ ਚੋਰੀ ਕਰ ਲਿਆ ਸੀਗਾ। ਫਿਰ ਇਸਨੇ ਇਸੇ ਦੀ ਗੱਲ ਨਹੀਂ ਸਾਡੀ, ਫਿਰ ਇਸਨੇ ਦੂਸਰੇ ਦਿਨ ਜਾ ਕੇ ਤਲਵੰਡੀ ਪੰਡਿਤ ਬਲਵਿੰਦਰ ਸਿੰਘ ਦੇ ਘਰ ਜਾ ਕੇ ਨਸ਼ਾ ਪੀਣ ਦਾ ਆਦੀ ਸੀਗਾ। ਉਸਦੇ ਘਰ ਗਾਲੀ ਵੱਲੋਂ ਪਿਸਟਲ ਦਿਖਾ ਕੇ ਜਿਹੜੀ 20 ਗ੍ਰਾਮ ਜਿਹੜੀ ਹੈਰੋਨਾ ਧੱਕੇ ਨਾਲ ਖੋਲੀ ਸੀ। ਫਿਰ ਇਸਨੇ ਉਸੇ ਪਿਸਤੌਲ ਜਿਹੜਾ ਇਹਨੇ ਕਿਤੇ ਲਗਵਾ ਸਾ ਕੇ ਵਿੱਚ ਰੱਖਤਾ ਸੀਗਾ ਆਪਣੇ ਫਲੋਰ ਦੇ ਏਰੀਏ ਵਿੱਚ, ਇਹ ਬਾਹਰਲੀ ਸਟੇਟ ਵਿੱਚ ਲੱਗ ਗਿਆ ਸੀਗਾ। ਬਾਹਰਲੀ ਸਟੇਟ ਤੋਂ ਆ ਕੇ ਫਿਰ ਉੱਥੋਂ ਪਿਸਟਲ ਕੱਢ ਕੇ ਫਿਰ ਉਸੇ ਦਿਨ ਆਪਣੇ 31 ਤਰੀਕ ਨੂੰ ਉਸੇ ਆਪਣੇ ਪਿੰਡ ਦੇ ਬਰਿੰਦਰ ਤਰੰਡੀ ਪਿੰਡ ਜਾ ਕੇ ਉਹਨਾਂ ਦੇ ਘਰ ਜਾ ਕੇ ਉੱਥੇ ਜਿੱਥੋਂ ਪਹਿਲਾਂ ਹੈਰੋਨ ਲਈ ਸੀਗੀ ਉਹਨਾਂ ਨੂੰ ਡਰਾ ਕੇ ਜਿਹੜਾ ਉੱਥੇ ਜਾ ਕੇ ਫਾਇਰ ਕੀਤੇ ਨੇ, ਹਵਾਈ ਫਾਇਰ ਕੀਤੇ। ਉੱਥੇ ਇਹਨਾਂ ਨੇ ਕਾਬੂ ਕਰ ਲਿਆ ਉਸ ਬੰਦਿਆਂ ਨੇ, ਤੇ ਜੋ ਕਿ ਝਪੜ ਦੇ ਦੌਰਾਨ ਇਹਦਾ ਪਿਸਤਲ ਉੱਥੇ ਡਿੱਗ ਪਿਆ ਸੀਗਾ, ਜਿਸ ਦੇ ਖਿਲਾਫ਼ ਜਿਹੜਾ ਵੱਖਰਾ ਮੁਕੱਦਮਾ ਜਿਹੜਾ ਆ ਥਾਣਾ ਨਾਢੋਵਾਲ ਦਰਜ ਕੀਤਾ ਗਿਆ ਸੀਗਾ। ਜੋ ਮਰਡਰ ਦਾ ਮੁਕੱਦਮਾ ਉਹ ਵੱਖਰਾ ਦਰਜ ਕੀਤਾ ਗਿਆ ਸੀਗਾ। ਜੋ ਪਿਸਤਲ ਦਿਨ ਉੱਥੋਂ ਇਹ ਕਿਸ ਤਰ੍ਹਾਂ ਭੱਜ ਗਿਆ ਸੀਗਾ, ਫਿਰ ਇਸੇ ਨੂੰ ਕਾਬੂ ਕੀਤਾ ਗਿਆ ਸੀ। ਜਿਹੜੀਆਂ ਇਸੇ ਦੀ ਹੋਰ ਵੀ ਢੰਗਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਇਹ ਕਿ ਜੋ ਕਿ ਇਸਨੇ ਪੰਜਾਬ ਵਿੱਚ ਘੱਟੋ ਘੱਟ ਵੀ 50-60 ਵਾਰਦਾਤਾਂ ਜਿਹੜੀ ਚੋਰੀ ਦੀਆਂ ਜਿਹੜੀਆਂ ਹੋਰ ਮਰਡਰ ਦੀਆਂ ਮੰਨੀਆਂ, ਤੇ ਇਸ ਨੂੰ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਨ ਜਾ ਰਹੇ ਹਾਂ ਜੀ। ਕੁੱਲ ਟੋਟਲ ਕਿੰਨੇ ਮੁਕੱਦਮੇ ਇਸਤੇ? ਇਸਦੇ ਹਜੇ ਤੱਕ ਤਾਂ ਜਿਹੜੇ ਮੇਰੇ ਖਿਆਲ ਵਿੱਚ 5 ਮੁਕੱਦਮੇ ਮੇਰੇ ਨੋਟਿਸ ਵਿੱਚ ਆਏ ਆ। ਜਿਹੜੇ 2 ਹੈਗੇ ਆ ਲਾਡੋਵਾਲ ਵਿੱਚ, ਜਿਹੜਾ ਕਿ ਇੱਕ ਮਰਡਰ ਕੀਤਾ ਸੀ, 3 ਜਾਣੇ ਟ੍ਰਿਪਲ ਮਰਡਰ, ਤੇ ਇੱਕ ਜਿਹੜਾ ਉੱਥੇ ਗੋਲੀ ਚਲਾਈ ਸੀਗੀ, ਤੇ ਇੱਕ ਦੀਨਾ ਨਗਰ ਵਿੱਚ ਜਿਹੜਾ ਮਰਡਰ ਕੀਤਾ ਸੀਗਾ ਉੱਥੇ ਆ। 2 ਥਾਣੇ ਸਾਡੇ ਫਲੋਰ ਦੇ ਵਿੱਚ ਆ ਜਿਹੜੇ ਅਸੀਂ ਇਹਨਾਂ ਦੇ ਚੋਰੀ ਦੇ ਮੋਟਰਸਾਈਕਲ ਤੇ ਹੋਰ ਜਿਹੜੀਆਂ ਉਹਦਾ ਵੱਖਰਾ ਮੁਕੱਦਮਾ, ਜਿਹੜਾ ਔਰਤਾਂ ਦੇ ਜਿਹੜਾ ਗੜਾ ਪਿੰਡ ਵਿੱਚ ਇਸਨੇ ਮਾਰਦਤ ਕੀਤੀ ਸੀਗੀ, ਉਹਨਾਂ ਤੇ ਹਮਲਾ ਕੀਤਾ ਸੀਗਾ, ਉਹਦਾ ਵੱਖਰਾ ਮੁਕੱਦਮਾ ਦਰਜ ਹੈ।